ਆਮਦਨ ਕਰ ਵਿਭਾਗ ਨੇ ਕਿਹਾ ਹੈ ਕਿ 31 ਦਸੰਬਰ ਤੱਕ ਪੈਨ ਕਾਰਡ ਨੂੰ ਆਧਾਰ ਕਾਰਡ ਨਾਲ ਲਿੰਕ ਕਰਵਾਉਣਾ ਲਾਜ਼ਮੀ ਹੈ। ਇਸ ਤੋਂ ਪਹਿਲਾਂ ਆਧਾਰ ਪੈਨ ਲਿੰਕ ਦੀ ਅੰਤਿਮ ਸੀਮਾ 30 ਸਤੰਬਰ ਸੀ, ਜਿਸ ਨੂੰ ਸੈਂਟਰਲ ਬੋਰਡ ਆਫ ਡਾਇਰੈਕਟ ਟੈਕਸਿਸ ਨੇ ਵਧਾ ਕੇ 31 ਦਸੰਬਰ ਕਰ ਦਿੱਤੀ ਹੈ। ਆਮਦਨ ਕਰ ਵਿਭਾਗ ਵੱਲੋਂ ਜਾਰੀ ਸਾਰਜਨਿਕ ਸੁਨੇਹਾ ਵਿੱਚ ਕਿਹਾ ਗਿਆ ਹੈ ਕਿ ਬਿਹਤਰ ਕੱਲ੍ਹ ਦੇ ਨਿਰਮਾਣ ਅਤੇ ਬਿਨਾਂ ਰੁਕਾਵਟ ਅਤੇ ਇਨਕਮ ਟੈਕਸ ਸੇਵਾਵਾਂ ਪਾਉਣ ਲਈ 31 ਦਸੰਬਰ ਤੱਕ ਆਪਣੇ ਪੈਨ ਨੂੰ ਆਧਾਰ ਨਾਲ ਲਿੰਕ ਕੀਤਾ ਜਾਵੇ। ਜੇ ਆਧਾਰ ਅਤੇ ਪੈਨ ਨੂੰ 31 ਮਾਰਚ 2019 ਤੱਕ ਲਿੰਕ ਨਹੀਂ ਕੀਤਾ ਗਿਆ ਤਾਂ ITR ਦੀ ਪ੍ਰੋਸੈਸਿੰਗ ਨਹੀਂ ਹੋਵੇਗੀ। ਟੈਕਸਦਾਤਾ ਜਿਸ ਨੇ ਵਿੱਤੀ ਸਾਲ 2016 ਅਤੇ 2017 ਤੋਂ 2018 ਲਈ ITR ਯਾਨੀ ਕਿ ਇਨਕਮ ਟੈਕਸ ਰਿਟਰਨ ਦਾਇਰ ਕੀਤੀ ਹੈ ਅਤੇ ਉਹਨਾਂ ਦਾ ਆਧਾਰ ਪੈਨ ਨਾਲ ਜੁੜਿਆ ਹੈ, ਉਹਨਾਂ ਨੂੰ ਇਸ ਫੈਸਲੇ ਨਾਲ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ITR ਐਕਟ ਮੁਤਾਬਿਕ ਆਧਾਰ ਕਾਰਡ ਧਾਰਕ ਕਰਦਾਤਾਵਾਂ ਨੂੰ ਇਸ ਨੂੰ ਪੈਨ ਕਾਰਡ ਨਾਲ ਲਿੰਕ ਕਰਨਾ ਲਾਜ਼ਮੀ ਹੈ। ਆਮਦਨ ਐਕਟ ਦੇ ਸੈਕਸ਼ਨ 139AA2 ਦੇ ਮੁਤਾਬਿਕ ਜੇ ਹਰੇਕ ਵਿਅਕਤੀ ਜਿਸ ਕੋਲ 1 ਜੁਲਾਈ 2017 ਤੱਕ ਪੈਨ ਕਾਰਡ ਹੋਵੇ ਅਤੇ ਉਹ ਆਧਾਰ ਕਾਰਡ ਬਣਵਾਉਣ ਦੇ ਯੋਗ ਹੋਵੇ, ਉਸ ਨੂੰ ਆਮਦਨ ਵਿਭਾਗ ਨੂੰ ਆਪਣਾ ਨੰਬਰ ਦੱਸਣਾ ਹੁੰਦਾ ਹੈ। ਆਧਾਰ UIDAI ਵੱਲੋਂ ਜਾਰੀ ਕੀਤਾ ਜਾਣ ਵਾਲਾ ਬਾਇਓਮੈਟ੍ਰਿਕ ਪਹਿਚਾਣ ਪੱਤਰ ਹੈ, ਜਦਕਿ ਪੈਨ ਕਾਰਡ ਆਮਦਨ ਕਰ ਵਿਭਾਗ ਵੱਲੋਂ ਜਾਰੀ ਕੀਤਾ ਜਾਂਦਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਸਾਲ ਸਤੰਬਰ ਵਿੱਚ ਸੁਪਰੀਮ ਕੋਰਟ ਨੇ ਕੇਂਦਰ ਦੀ ਆਧਾਰ ਸਕੀਮ ਨੂੰ ਸੰਵਿਧਾਨਿਕ ਤੌਰ 'ਤੇ ਜਾਇਜ਼ ਕਰਾਰ ਦਿੱਤਾ ਸੀ ਅਤੇ ਪੈਨ ਕਾਰਡ ਜਾਰੀ ਕਰਨ ਅਤੇ ਆਮਦਨ ਟੈਕਸ ਰਿਟਰਨ ਭਰਨ ਲਈ ਆਧਾਰ ਦੀ ਬਾਇਓਮੀਟ੍ਰਿਕ ID ਲਾਜ਼ਮੀ ਦੱਸਿਆ ਸੀ। ਇਸ ਵਾਰ ਆਮਦਨ ਕਰ ਵਿਭਾਗ ਵੱਲੋਂ ਇਹ ਸਾਫ਼ ਤੌਰ 'ਤੇ ਕਿਹਾ ਗਿਆ ਹੈ ਕਿ ਦਿੱਤੀ ਗਈ ਸੀਮਾ ਹੱਦ ਅੰਦਰ ਇਹ ਲਿੰਕਿੰਗ ਪ੍ਰਕਿਰਿਆ ਲਾਜ਼ਮੀ ਤੌਰ 'ਤੇ ਪੂਰੀ ਕਰਨੀ ਹੋਵੇਗੀ। ਇਸ ਦੇ ਨਾਲ ਹੀ ਪਹਿਲਾਂ ਸੈਂਟਰਲ ਬੋਰਡ ਆਫ ਡਾਇਰੈਕਟ ਟੈਕਸਿਸ ਨੇ ਲਿੰਕਿੰਗ ਦੀ ਆਖਰੀ ਡੇਟ 30 ਸਤੰਬਰ ਤੋਂ ਵਧਾ ਕੇ 31 ਦਸੰਬਰ ਤੱਕ ਕਰ ਦਿੱਤੀ ਹੈ। ਆਮਦਨ ਕਰ ਵਿਭਾਗ ਲਈ ਨੀਤੀ ਨਿਰਮਾਣ ਦਾ ਕੰਮ CBDT ਹੀ ਕਰਦਾ ਹੈ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਕੁਝ ਮਹੱਤਵਪੂਰਨ ਹਦਾਇਤਾਂ ਬਾਰੇ ਵੀ ਜਾਣੂ ਕਰਵਾਵਾਂਗੇ, ਜਿਸ ਨਾਲ ਤੁਸੀਂ ਆਸਾਨੀ ਦੇ ਨਾਲ ਪੈਨ ਆਧਾਰ ਲਿੰਕ ਕਰ ਸਕਦੇ ਹੋ। SMS ਦੇ ਜ਼ਰੀਏ ਆਧਾਰ ਕਾਰਡ ਨੂੰ ਪੈਨ ਕਾਰਡ ਦੇ ਨਾਲ ਕਿਵੇਂ ਲਿੰਕ ਕਰੀਏ? ਆਮਦਨ ਵਿਭਾਗ ਨੇ ਕਰਦਾਤਾਵਾਂ ਨੂੰ ਆਪਸ਼ਨ ਦਿੱਤਾ ਹੈ ਕਿ ਉਹ SMS ਦੇ ਜ਼ਰੀਏ ਆਧਾਰ ਪੈਨ ਨੂੰ ਲਿੰਕ ਕਰ ਸਕਦੇ ਨੇ ਅਤੇ ਇਹ ਬਹੁਤ ਹੀ ਆਸਾਨ ਤਰੀਕਾ ਹੈ। ਇਸ ਦੇ ਲਈ ਤੁਹਾਨੂੰ ਆਪਣੇ ਫੋਨ ਵਿੱਚ UIDPN ਟਾਈਪ ਕਰਨਾ ਹੈ, ਇਸ ਤੋਂ ਬਾਅਦ ਸਪੇਸ ਦੇ ਕੇ ਤੁਸੀਂ ਆਪਣੇ ਆਧਾਰ ਨੰਬਰ ਅਤੇ ਉਸ ਤੋਂ ਬਾਅਦ ਪੈਨ ਨੰਬਰ ਦਰਜ ਕਰਾਉਣਾ ਹੈ। ਉਦਾਹਰਣ ਦੇ ਲਈ UIDPN ਸਪੇਸ 12 ਡਿਜ਼ਿਟ ਆਧਾਰ ਸਪੇਸ 10 ਡਿਜ਼ਿਟ ਪੈਨ ਲਿਖ ਕੇ 5 6 7 6 7 8 ਜਾਂ ਫਿਰ 5 6 1 6 1 ਉੱਤੇ ਭੇਜਣਾ ਹੈ। ਇਸ ਤੋਂ ਬਾਅਦ ਆਮਦਨ ਕਰ ਵਿਭਾਗ ਤੁਹਾਡੇ ਦੋਨਾਂ ਨੰਬਰਾਂ ਨੂੰ ਲਿੰਕ ਪ੍ਰੋਸੈਸ ਵਿੱਚ ਪਾ ਦੇਵੇਗਾ। ਸਭ ਤੋਂ ਪਹਿਲਾਂ ਜੇ ਤੁਹਾਡਾ ਅਕਾਊਂਟ ਨਹੀਂ ਬਣਿਆ ਤਾਂ ਸਭ ਤੋਂ ਪਹਿਲਾਂ ਉਸਨੂੰ ਰਜਿਸਟਰ ਕਰਵਾਓ। ਇਸ ਤੋਂ ਬਾਅਦ ਆਮਦਨ ਵਿਭਾਗ ਦੀ ਈ-ਫਾਈਲਿੰਗ ਵੈਬਸਾਈਟ 'ਤੇ ਜਾਓ। ਵੈਬਸਾਈਟ ਉੱਤੇ ਲਿੰਕ ਆਧਾਰ ਦਾ ਆਪਸ਼ਨ ਵਿਖਾਈ ਦੇਵੇਗਾ, ਉਸਨੂੰ ਕਲਿੱਕ ਕਰੋ। ਲੌਗਇਨ ਕਰਨ ਤੋਂ ਬਾਅਦ ਆਪਣੇ ਅਕਾਊਂਟ ਦੀ ਪ੍ਰੋਫਾਈਲ ਸੈਟਿੰਗ ਵਿੱਚ ਜਾਓ। ਪ੍ਰੋਫਾਈਲ ਸੈਟਿੰਗ ਵਿੱਚ ਤੁਹਾਨੂੰ ਆਧਾਰ ਕਾਰਡ ਲਿੰਕ ਕਰਨ ਦਾ ਆਪਸ਼ਨ ਦਿਖੇਗਾ, ਉਸਨੂੰ ਸਿਲੈਕਟ ਕਰੋ। ਇੱਥੇ ਦਿੱਤੇ ਗਏ ਸੈਕਸ਼ਨ ਵਿੱਚ ਆਪਣਾ ਆਧਾਰ ਨੰਬਰ ਅਤੇ ਕੈਪਚਾ ਕੋਡ ਭਰੋ। ਜਾਣਕਾਰੀ ਭਰਨ ਤੋਂ ਬਾਅਦ ਨੀਚੇ ਦਿਖ ਰਹੇ ਲਿੰਕ ਆਧਾਰ ਆਪਸ਼ਨ 'ਤੇ ਕਲਿੱਕ ਕਰੋ। ਇਸ ਤੋਂ ਬਾਅਦ ਤੁਹਾਡਾ ਆਧਾਰ ਲਿੰਕ ਹੋ ਜਾਵੇਗਾ। ਪ੍ਰਿਆ, ਪੰਜਾਬ ਨਿਊਜ਼ ਐਕਸਪ੍ਰੈਸ, TV ਚੰਡੀਗੜ੍ਹ।